ਸੋ ਗਾਈਜ਼, ਹੁਣ ਆਪਾਂ ਝੰਡੇ ਲਗਾਉਣ ਆਏ ਹਾਂ ਬਾਈਕ 'ਤੇ, ਅਤੇ ਵੈਲਡਿੰਗ ਦੀ ਦੁਕਾਨ 'ਤੇ। ਆਹ ਦੇਖੋ, ਵੈਲਡਿੰਗ ਹੋ ਰਿਹਾ। ਜਿਹੜਾ ਐਂਗਲ ਹੁੰਦਾ ਆ ਕੀ ਹੋਏ, ਹਾਂਜੀ, ਅਤੇ ਐਂਗਲ ਫਿੱਟ ਹੋ ਚੁੱਕੇ ਨੇ ਭਾਈ। ਟ੍ਰੈਂਗਲ ਫਿੱਟ ਹੋ ਗਿਆ ਇੱਕ, ਅਤੇ ਆਪਣੇ ਬਾਈਕ 'ਤੇ ਹੋ ਰਿਹਾ ਐਂਗਲ ਫਿੱਟ। ਕਿੰਨੇ ਪਏ ਭਾਈ? ਐਂਗਲ ਫਿੱਟ ਹੋ ਰਿਹਾ, 250 ਮਿੰਟ। ਨਿਕਲ ਚੁੱਕੇ ਹਾਂ ਸਰਹੰਦ ਨੂੰ, ਅਤੇ ਇਹ ਹੈਗਾ ਇਸ ਟਾਈਮ ਆਪਾਂ ਕਾਕੋਵਾਲ ਰੋਡ। ਸੋ ਗਾਈ, ਹੁਣ ਆਪਾਂ ਨਿਕਲ ਚੁੱਕੇ ਹਾਂ, ਇਹ ਹੈਗਾ ਆਪਣਾ ਬਸਤੀ ਉਹਦੇ ਵਾਲਾ। ਇੱਧਰ ਦਿਖਾਓ, ਇੱਧਰ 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 ਬਸਤੀ ਉਹਦੇ ਵਾਲਾ, ਅਤੇ ਆਪਾਂ ਲਾਸਟ 'ਤੇ ਐਂਟਰੀ ਕਰਨ ਨਿਕਲੇ ਹਾਂ। ਅਤੇ ਆਗਾ ਬੜੀ ਗੋਲ। ਸੋ ਗਾਈ, ਮੁੰਡੇ ਪੈਟਰੋਲ ਪਵਾ ਰਹੇ ਨੇ ਉੱਥੇ ਖੜ੍ਹ ਕੇ, ਉਹ ਪੈਟਰੋਲ ਪਵਾ ਰਹੇ ਨੇ, ਅਤੇ ਅਸੀਂ ਇੱਥੇ ਵੇਟ ਕਰਦੇ ਪਏ ਹਾਂ ਕਦੋਂ ਆਉਣਗੇ। ਧੁੰਦ ਵੀ ਬਥੇਰੀ ਹੋ ਚੁੱਕੀ ਆ ਇਸ ਟਾਈਮ। ਉਹ ਭਾਅ ਜੀ ਦੇਖੋ, ਸਮੈਲਾ ਦੇ ਰਹੇ ਨੇ, ਸੋਹਣੇ ਸੋਹਣੇ ਬਣੇ ਆ। ਵੈਸੇ ਮੋਨੇ ਆ ਪਰ ਪੱਗਾਂ ਬਣ ਕੇ ਸੋਹਣੇ ਲੱਗਦੇ ਆ। ਨਹੀਂ ਨਹੀਂ, ਮੈਂ ਬੰਨੀ ਆ, ਇੱਦਾਂ ਦੀ ਕੋਈ ਗੱਲ ਨਹੀਂ ਹੈ, ਇਹਨਾਂ ਦਾ ਮੈਨੂੰ ਵੀ ਪਤਾ। ਹਨੇਰਾ ਪੈਣ ਲੱਗਾ ਯਾਰ। ਹਾਂ ਅੱਛਾ ਅੱਛਾ। ਓਏ ਭਰਾਵਾ, ਸੋ ਗਾਈਜ਼, ਆਪਾਂ ਇੱਥੇ ਰੁਕੇ ਹਾਂ ਰਾਹ 'ਚ ਜਾਂਦੇ ਹੋਏ, ਅਤੇ ਇੱਥੇ ਲੰਗਰ ਲੱਗਾ ਹੋਇਆ। ਅਸੀਂ ਇੱਥੇ ਲੰਗਰ ਛਕਾਂਗੇ ਪਹਿਲਾਂ ਤਾਂ, ਲੰਗਰ ਛੱਕ ਕੇ ਫਿਰ ਜਾਵਾਂਗੇ ਅੱਗੇ ਨੂੰ। ਅਤੇ ਆਹ ਬਾਈ ਹੋਣੀ ਨਾਲ ਨੇ, ਆਪਣੇ ਬਾਈਕਾਂ ਇੱਥੇ ਲਾ ਦਿੱਤੀਆਂ ਨੇ। ਚਾਹ ਵਾਹਿਗੁਰੂ, ਚਾਹ ਵਾਹਿਗੁਰੂ। ਅਤੇ ਆਪਾਂ ਥੋੜ੍ਹੀ ਫਿਰ ਚੱਲਦੇ ਹਾਂ ਅੱਗੇ, ਥੋੜ੍ਹੀ ਰੈਸਟ ਰੁਸ਼ਟ ਕਰਦੇ ਜਾਵਾਂਗੇ, ਲੰਗਰ ਛੱਕਦੇ ਜਾਵਾਂਗੇ। ਸੋ ਆਪਾਂ ਜਾਵਾਂਗੇ ਅਤੇ ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਸੋ ਗਾਈਜ਼, ਹੁਣ ਆਪਾਂ ਸਾਨੇਹਾਲ ਤੋਂ ਨਿਕਲ ਚੁੱਕੇ ਹਾਂ, ਚਾਹ ਚੂਹ ਪੀ ਗਏ, ਹੁਣ ਆਪਾਂ ਜਾ ਰਹੇ ਹਾਂ। ਆਹ ਬਾਈ ਜੀ ਹੁਣੀ ਡਰਾਈਵਿੰਗ ਕਰ ਰਹੇ ਨੇ ਹੁਣ, ਕਿਉਂਕਿ ਮੈਂ ਸੋਚਿਆ ਹੁਣ ਤੁਹਾਡੀ ਵਾਰੀ ਹੈ, ਮੈਂ ਕਿਹਾ ਤੁਸੀਂ ਚਲਾਓ ਬਾਈ ਜੀ। ਹਾਂਜੀ ਭਾਅ ਜੀ, ਠੀਕ ਭੈਣ, ਫੋਟੋ ਕਰਾਉਣੀ ਭਾਅ ਜੀ? ਹਾਂਜੀ ਬਸ ਹੋ ਗਈ। ਸੋ ਗਾਈਜ਼, ਹੁਣ ਆਪਾਂ ਜਾ ਰਹੇ ਹਾਂ, ਅਤੇ ਓਏ ਇੱਧਰ ਹੋਇਆ, ਇੱਧਰ ਵਾਲੀ ਲਾਈਨ 'ਚ ਹੋਇਆ, ਨੱਪੋ ਭਾਅ ਜੀ ਥੋੜ੍ਹਾ ਜਿਹਾ। ਇਹ ਰਿਹਾ ਆਪਣਾ ਹਾਰਲੇ ਜੀ, ਕਹਿੰਦੇ ਧੱਕ ਪਾ ਰਿਹਾ ਬੜੀ ਅੱਜ, ਅੱਜ ਟੈਂਕੀ ਪੂਰੀ ਫੁੱਲ ਆ ਵੀਰ ਜੀ। ਚਲੋ ਫੁੱਲ ਕਹਿ ਲਓ,
ਬਾ ਖਿੱਚੋ ਮਾੜਾ ਜਿਹਾ ਹੁਣ ਅਲੱਗ ਹੋ ਜਾਓ ਆਪਾਂ ਆ ਰਹੇ ਸੀਗੇ ਤੇ ਇੱਕ ਆਪਣੇ ਯਾਰ ਦਾ ਝੰਡਾ ਨਹੀਂ ਲੱਗਾ ਸੀ ਤੇ ਰਾਹ 'ਚ ਸਾਨੂੰ ਝੰਡੇ ਮਿਲ ਗਏ ਤੇ ਹੁਣ ਅਸੀਂ ਝੰਡੇ ਲਾ ਰਹੇ ਹਾਂ ਇੱਥੇ ਫਿੱਟ ਕਰ ਰਹੇ ਹਾਂ ਐਂਗਲ ਲੱਗਾ ਹੋਇਆ ਐਂਗਲ ਲੱਗਾ ਹੋਇਆ ਬਹੁਤ ਵਧੀਆ ਨਾ ਹਾਂਜੀ ਹਾਂਜੀ ਆਹ ਦੇਖੋ ਇਹ ਸ਼ਰਮਾ ਗਏ ਮੈਨੂੰ ਲੱਗਦਾ ਭਾਜੀ ਭਾਜੀ ਬਹੁਤ ਸ਼ਰਮਾਉਣ ਵਾਲੇ ਨੇ ਇਹ ਇਹ ਬੁੱਲਟ ਜੀ ਆਪਣੇ ਭਾਜੀ ਸਤਿ ਸ਼੍ਰੀ ਅਕਾਲ ਇਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਆ ਸਾਡੇ ਨਾਲ ਆ ਗਏ ਕਿਉਂ ਇਹ ਇਹਨਾਂ ਦਾ ਕੰਮ ਹੈ ਨੀ ਸੀ ਆਪਣੇ ਨਾਲ ਮਿਸਤਰੀ ਨਹੀਂ ਕਰਨੀ ਕੋਈ ਚੀਜ਼ ਲਗਾਈ ਕੋਈ ਚੀਜ਼ ਲਗਾਈ ਉਹਨੂੰ ਹਾੜੋ ਤੇ ਬੁੱਲੇ ਮਾਰ ਉਹ ਬੁੱਲਟ ਇੱਧਰ ਹੋਇਆ ਉਧਰੋਂ ਗੱਡੀਆਂ ਆਉਂਦੀਆਂ ਤੇ ਜੀ ਨਾਲ ਹੀ ਲੈਣੀਆਂ ਦੇਖ ਸਕਦੇ ਜਾਮ ਲੱਗਾ ਹੋਇਆ ਵਾ ਰਾਹ ਵਿੱਚ ਉਧਰੋਂ ਨਿਕਲ ਰਹੀ ਆ ਦੇਖੋ ਸਾਈਕਲਾਂ ਦੇ ਸਰੰਦ ਜਾ ਰਹੇ ਨੇ ਹੌਲੀ ਰੱਖ ਕੋਈ ਨਹੀਂ ਜਾਣਦੇ ਤੇ ਇੱਧਰੋਂ ਦੇਖੋ ਤੁਸੀਂ ਆਪਾਂ ਬਾਈਕਾਂ ਦੇ ਆ ਸਲਿਊਟ ਆ ਜਿਹੜੇ ਸਾਈਕਲਾਂ ਦੇ ਜਾ ਰਹੇ ਨੇ ਆਪਣਾ ਬਾਈਕ ਪੈਂਚਰ ਹੋ ਗਿਆ ਵਾ ਤੇ ਆਪਾਂ ਪੈਦਲ ਜਾ ਰਹੇ ਹਾਂ ਹੁਣ ਪੈਂਚਰ ਲਵਾਉਣ ਦੇਖੋ ਅੰਕਲ ਨੇ ਟੇਪ ਕੱਢ ਲਈ ਆ ਓਹ ਤੇ ਇਹਦੇ ਬੁੱਲਾਂ ਵਰਗੀ ਟੇਪ ਪੂਰੀ ਇਹਦੇ ਬੁੱਲਾਂ ਤੇ ਮਾਰ ਉਹ ਲਾਣਾ ਇੱਥੇ ਟਾਇਰ ਤੇ
ਪੰਚਰ ਹੁਣ ਲੱਗ ਚੁੱਕਾ ਏ। ਸਰਹੰਦ ਪੁੱਜ ਚੁੱਕੇ ਹਾਂ ਤੇ ਪਾਰਕਿੰਗ ਲਾ ਤਾ ਹੋਇਆ ਮੋਟਰਸਾਈਕਲ। ਹੁਣ ਅਸੀਂ ਜਾ ਰਹੇ ਹਾਂ ਗੁਰਦੁਆਰੇ ਸਾਹਿਬ ਵੱਲ ਨੂੰ। ਆਪਾਂ ਹੁਣ ਪੁੱਜ ਚੁੱਕੇ ਹਾਂ। ਰਸ਼ ਦੇਖ ਸਕਦੇ ਹੋ ਤੁਸੀਂ, ਰਸ਼ ਪਈ ਤੰਬੂ ਵਿੱਚ। ਇਹ ਪਾਲੀ ਦਾ ਤੰਬੂ ਆ, ਪਾਲੀ ਦਾ ਤੰਬੂ। ਆਪਾਂ ਹੁਣ ਤੰਬੂ ਚ ਰੁਕਾਂਗੇ। ਅਸੀਂ ਤੰਬੂ ਅੰਦਰ ਆਪਣੇ ਬੈਗ ਰੱਖਦੇ ਹੋਏ ਆ ਤੇ ਬੈਗ ਰੱਖਣ ਤੋਂ ਬਾਅਦ ਅਸੀਂ ਹੁਣ ਜਾ ਰਹੇ ਹਾਂ ਮੱਥਾ ਮੁੱਥਾ ਟੇਕਣ। ਤੇ ਕਿੱਧਰ ਚੱਲੀਏ ਫਿਰ ਆਪਾਂ? ਆਪਾਂ ਚਾਰ ਜਾਣੇ ਆ ਤੇ ਆਪਾਂ ਪ੍ਰੈਂਕ ਕਰ ਰਹੇ ਇੱਕ ਬੰਦਾ ਸਾਡੇ ਨੂੰ। ਆਪਾਂ ਪ੍ਰੈਂਕ ਕਰਕੇ ਭੱਜ ਕੇ ਆ ਗਏ ਤੇ ਉਹ ਲੱਭਦਾ ਪਿਆ ਸਾਨੂੰ। ਆ ਜਾ ਰਿਹਾ ਸਾਡਾ ਬੰਦਾ, ਇਹ ਜਿਹੜਾ ਲੋਈ ਵਾਲਾ ਗਿਆ ਇਹ ਜਾਊਗਾ ਹੁਣ ਜੀ। ਉਹ ਰਿਹਾ ਉਹ ਪੀਲੀ ਵਾਂਗਲਾ, ਓਏ ਤੂੰ ਨਾ ਸਾਲ ਤੂੰ ਨਾ ਰਿਹਾ ਉਹਨੇ ਦੇਖ ਰਿਹਾ ਉਹ ਰੁਕੀ ਰੁਕੀ ਉਹ ਨਹੀਂ ਹੋਏ ਨਹੀਂ ਉਹਨੇ ਕੋਲੋਂ ਦੀ ਲੱਗ ਗਿਆ ਨੂੰ ਪਤਾ ਨਹੀਂ ਲੱਗਾ ਉਹ ਲੈ ਉਹਨਾਂ ਨੂੰ ਪਤਾ ਨਹੀਂ ਲੱਗਿਆ। ਉਹ ਗਾਈਸ ਆ ਦੇਖੋ ਆਪਾਂ ਤੰਬੂ ਚ ਬੈਠੇ ਹੋਏ ਇਸ ਟਾਈਮ, ਦੇਖ ਸਕਦੇ ਹੋ ਤੁਸੀਂ। ਓਏ ਕੀ ਹੋ ਗਿਆ? ਪਰਨਾ ਲਾਤਾ ਪਤਾ ਉਹ ਕਿੱਥੇ ਗਿਆ ਹੁਣ? ਉਹ ਗਿਆ ਤੰਬੂ ਚ ਬੈਠੇ ਹੋਏ ਨੇ ਇਸ ਟਾਈਮ, ਤੰਬੂ ਚ ਆਰਾਮ ਕਰ ਰਹੇ ਨੇ। ਓਏ ਸਹੀ ਆ ਰਿਹਾ? ਉਹ ਗੁੰਮ ਗਿਆ, ਗੁੰਮ ਗਿਆ ਕੋ? ਉਹ ਕੌਣ ਗੁੰਮ ਗਿਆ? ਪਤਾ ਨਹੀਂ ਜਿਹਨੂੰ ਛੱਡ ਕੇ ਉਹ ਜਿਹੜਾ ਇਹਨੂੰ ਕਹਿੰਦਾ ਨੀ ਸੀ।
ਕੀ ਕਰਦਾ ਸਤਨਾਮ ਵਾਹਿਗੁਰੂ ਤੇ ਇਧਰੋਂ ਬਣਾਵਾ ਉੱਪਰ ਨੂੰ ਉੱਠਲਾ ਦੇਖੋ ਜੀ ਰਾਹ ਵਿੱਚ ਹੈਲਪ ਕਰਦੇ ਹੋਏ ਸਾਡੇ ਬੰਦੇ ਜੋ ਸਾਈਕਲ 'ਤੇ ਆਏ ਸੀ ਆਪਣੇ ਘਰੋਂ ਸਾਈਕਲ ਤੋਂ ਮਤਲਬ ਦਰਸ਼ਨ ਕਰਨ ਲਈ ਆਏ ਹੁੰਦੇ ਆ ਅਤੇ ਬਹੁਤ ਔਖਾ ਹੁੰਦਾ ਵਾ ਅਤੇ ਕੀਤੀ ਜਾ ਰਹੀ ਹੈ ਬਹੁਤ ਵਧੀਆ ਅੱਗੇ ਕਰ ਵਾਪਸ ਜਾ ਰਹੇ ਹਾਂ ਘਰਾਂ ਨੂੰ ਅਤੇ ਮੌਸਮ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਮੀਂਹ ਵਾਲਾ ਹੋਏ ਦਾ ਵਾ ਅਤੇ ਟਾਈਮ ਸਿਰ ਘਰਾਂ ਨਿਕਲਣਾ ਆਪਣਾ ਮੀਂਹ ਕਣੀਆਂ ਪੈ ਰਹੀਆਂ ਨੇ ਕਣੀਆਂ ਪੈ ਰਹੀਆਂ ਉਹ ਦੇਖ ਬਹੁਤ ਹੀ ਜਣੇ ਜਾ ਰਹੇ ਨੇ ਉਹਦੇ ਕੋਲ ਸੰਗਤਾਂ ਪਿੱਛੇ ਜਾ ਰਹੀਆਂ ਨੇ ਅਤੇ ਤੁਹਾਨੂੰ ਮੈਂ ਦੂਜਾ ਵਿਊ ਦਿਖਾਉਂਦਾ ਆਹ ਦੇਖੋ ਜੀ ਰੋਡ ਆਪਾਂ ਆਰਾਮ ਨਾਲ ਜਾ ਰਹੇ ਹਾਂ ਕਿਉਂਕਿ ਮੌਸਮ ਥੋੜ੍ਹਾ ਜਿਹਾ ਖਰਾਬ ਚੱਲ ਰਿਹਾ ਵਾ ਕਿੰਨੀ ਦੀ ਸਪੀਡ 'ਤੇ ਆਪਾਂ 30 ਦੀ ਸਪੀਡ 'ਤੇ ਅੱਜ ਦਾ ਵਲੌਗ ਤੁਹਾਨੂੰ ਚੰਗਾ ਲੱਗਾ ਹੋਊਗਾ ਲਾਈਕ ਜ਼ਰੂਰ ਕਰਕੇ ਜਾਇਓ ਚੈਨਲ 'ਤੇ ਨਵੇਂ ਸਬਸਕ੍ਰਾਈਬ ਜ਼ਰੂਰ ਕਰਿਓ